तो एक बहुत चंगा उपरला बहुत सोहना उपरला गा क्योंकि बेहतर जिंदगी का राह जो बेहतर किताबों चो के लंघता गा तो किताबों अलग अलग स्टॉला लगिया हुई ने इत्थे कि सानू अपने साहित्य नू जानना चाहिए ते इतिहास नू जानना चाहिए। जेकर आप अपने इतिहास नू पढ़ांगे तो आप अपने पंजाब बारे पता लगेगा। सानू लगता भी ये शहीदां दी धरती उत्ते ये जिहड़ा उपराला गा ये बहुत अहम ते बहुत चंगा उपराला गा कि खास तौर पर पंजाबी असी लड़न च तां बहुत अगे हाँ लड़दे हाँ असी पिंड च लड़ाई हो जाती आप देखते हैं कि भज्जे जाने जो कि तीजी गली च लड़ाई होंगी उत्थे जाने असी भज्जे पर मतलब जिते पढ़न की गल होंगी उतो असी दूर किनारा कर देंगे। 55% हिस्सा जोड़ा वो कवितावान किताबा लैके खुश आ तो नौजवान मुंडे आ जोड़े वो इतिहास दिताबा लैके जाते पढ़ते हरेक पिंड ना कुछ नौजवान अजे मिल जाते जे किताब पढ़ने की रुचि रखते होंगे उन्होंने पिंडा दत्थां जाना चाहिए उन्होंने वेहड़ियों घर जिते लोग कट्ठे बैठते आ खास तौर पर सुहाणियाँ बैठ दया ने जिते मतलब कट्ठिया होकर उत्थे किताबा दल कर चाहिए ने। श्री फतेहगढ़ साहब की पावन पवित्र धरती से खड़े हैं जिथे शहीदी जोड़ मेला चल रहा लखां की गिनती के संगत नतमस्तक होने के लिए श्री फतेहगढ़ साहब पहुँच दी ने इतने किताब घर लगे हुए हैं किताबों के जोड़े वख स्टाला लगिया हुई एक चंगी गल है कि पंजाबी किताबा खरीदन लगे ने असी एक किताब घर के पहुंचे जिथे बहुत सारे लोग आए हैं किताबा वेख रहे हैं नौजवान वीर भी किताबा देख रहे हैं देश पंजाब किताब घर आ जिथे चंगा लग्या कि बहुत सारे नौजवान वीर सौ साड़िया भैन किताबा खरीद रही ने क्योंकि साडा माण मता इतिहास आ जेकर उन्होंने असं जानना तो सूँ किताबों के नाल जुड़ना पेगा साहित को पढ़ना पेगा तो बहुत सारे एलीगेशन यूथ पर भी लगते हैं कि अजक सोशल मीडिया का दौर आ किताबों तो नौजवानी है जी दूर होंगी जा रही है पर चंगा लगे इतने आके फतेहगढ़ साहब के किताबों की दुकान पर नौजवान खड़ के किताबा खरीद रहे हैं अपने इतिहास में जानने की नौजवानों के उत्तेजना नहीं उत्सुकता की तो तुम देख सकते हो कि वड्डी गिनती के जोड़े इतने वीर नौजवान वीर ने वो किताबा खरीद रहे हैं तो चंगी गल आ कि साडा माण मता इतिहास आ जिहड़ा उन्हूं जानना चाहते ने नौजवान वीर तो इत्थे तुसीं देख सकदे हो कि नौजवान वीर आ जिहड़े किताबा पढ़ रहे हैं खरीद रहे हैं गलबात करांगे तां कि भैण उन्होंने भी किताबा खरीदिया तो भैणी कित्थों आए तुसीं। मेरा जिला फतेहगढ़ साहिब है तो मैं इस यूनिवर्सिटी की स्टूडेंट हाँ वाहेगुरू जी का खालसा वाहेगुरू जी की फतेह। तुसीं भी लईया किताबा? हाँ जी। किहड़ी किहड़ी? महाराजा दलीप सिंह दी लईया ने डीड ऑफ वर्क आओ भुले विरसा जानिए हाउ टू वीन फ्रेंड्स एंड इनफ्लुएंस पीपल अभिसारिका दर्द अनुवाद तो बहुत सारी बुक्स लिया ने मैं कल भी लीतियां सगिया क्योंकि सानू अपने साहित्य नू जानना चाहिए तो इतिहास नू जानना चाहिए। जेकर आप अपने इतिहास नू पढ़ांगे तो आप अपने पंजाब बारे पता लगेगा जो अज की नौजवान पीढ़ी वो काफ़ी नशे वाले प्रेरित हो रही है तो मेरा यही संदेश है कि उन्होंने साडे साहित्य दे नाल जुड़ना चाहिए है। थैंक यू। किहड़ियां मतलब तुसीं सोचिया कि किताबां पढ़नियां चाहीदियां ये सोच के खरीद लिया तो पढ़ोगे मतलब टाइम मिल जाता बहुत सारे नौजवान ये कहते कि साडे कोल टाइम नहीं हुंदा इतिहास पढ़न नूं सिलेबस दीआं किताबां असीं पढ़दे हां। वैसे मैं बी ए दी स्टूडेंट हाँ तो मैं जदों मैं इस यूनिवर्सिटी च आई सी तो मैनू साहित्य दे विच बिल्कुल इंट्रस्ट नहीं सीगा तो जो मैं पंजाबी लिटरेचर रखी तो मैनू और विच काफ़ी इंट्रस्ट होण लग्या तो जिहड़े साडे इत्थों दे प्रोफेसरस ने उन्होंने मैं इस चीज़ के वाले प्रेरित किया जिस मेरा साहित्य इंट्रस्ट वधिया आ। मेरे को फ्री टाइम हुंदा आ कई बार यूनिवर्सिटी फ्री टाइम हुंदा तो मैं उन्हें बैठ के अपनी बुक्स ने जिहड़ी रीड आउट करती हाँ। यूथ नूं सुनेहा की होगा कि किताबां सानूं वध तों वध पढ़नियां चाहीदियां? यूथ नूं मेरे यही सुनेहा है कि अजकल दी जो नौजवान पीढ़ी है वह नशे वल तो वध रही है तो उन्होंने जो अपना पंजाब का पुराना विरसा है ਉਹ ਨਹੀਂ ਜਾਣ ਪਾਉਂਦੇ ਹੈਗੇ ਉਹ ਇਸ ਤਰੀਕੇ ਨਾਲ ਜਾਣ ਸਕਦੇ ਹਨ ਕਿਉਂਕਿ ਜਦੋਂ ਵੱਧ ਤੋਂ ਵੱਧ ਕਿਤਾਬਾਂ ਪੜ੍ਹਨਗੇ ਤਾਂ ਉਹਨਾਂ ਨੂੰ 1947 ਦੇ ਆਪਣੇ ਲਾਹੌਰ ਦੇ ਬਾਰੇ ਪਤਾ ਲੱਗੂਗਾ ਤਾਂ ਇਸ ਦੇ ਅਕੋਰਡਿੰਗ ਮੈਨੂੰ ਲੱਗਦਾ ਕਿ ਉਹਨਾਂ ਨੂੰ ਬੁੱਕਸ ਪੜ੍ਹਨੀਆਂ ਚਾਹੀਦੀਆਂ ਨੇ। ਤਾਂ ਕਿ ਬਹੁਤ ਚੰਗੀ ਗੱਲ ਆ ਕੁੜੀ ਨੇ ਕਹੀ ਹੈ ਕਿ ਸਾਨੂੰ ਆਪਣਾ ਇਤਿਹਾਸ ਜਾਣਨ ਦੇ ਲਈ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਨੇ ਤਾਂ ਇਸ ਦੁਕਾਨ ਤੇ ਇਸ ਕਿਤਾਬਾਂ ਦੇ ਕਿਤਾਬ ਘਰ ਦੇ ਵਿੱਚ ਕਾਫੀ ਲੋਕ ਆ ਰਹੇ ਨੇ ਤਾਂ ਬਾਈ ਨਾਲ ਵੀ ਗੱਲਬਾਤ ਕਰਦੇ ਜਿਨ੍ਹਾਂ ਦੀ ਦੁਕਾਨ ਆ ਤਾਂ ਬਾਈ ਜੀ ਚੰਗਾ ਪਰਲਾ ਤੁਹਾਡੇ ਵੱਲੋਂ ਲੋਕਾਂ ਨੂੰ ਸਾਹਿਤ ਨਾਲ ਜੁੜਿਆ ਜਾ ਰਿਹਾ ਇਤਿਹਾਸ ਨਾਲ ਜੁੜਿਆ ਜਾ ਰਿਹਾ ਜੇ ਮੈਂ ਜਾਣਨਾ ਚਾਹੂੰਗਾ ਕਿ ਕਿੰਨੇ ਕੁ ਲੋਕ ਤੁਹਾਡੇ ਕੋਲ ਇੱਥੇ ਦੁਕਾਨ 'ਤੇ ਕਿਤਾਬਾਂ ਲੈਣ ਦੇ ਲਈ ਆ ਰਹੇ ਆ? ਦੇਖੋ ਇਹ ਨਾ ਪਿਛਲੇ ਸਾਲ ਇਹ ਮੇਲਾ ਪਹਿਲੀ ਵਾਰੀ ਸ਼ੁਰੂ ਹੋਇਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਦਾ ਇਹ ਉਪਰਾਲਾ ਗਾ ਅਸੀਂ ਸਮਝਦੇ ਹਾਂ ਇਹ ਬਹੁਤ ਸੋਹਣਾ ਉਪਰਾਲਾ ਗਾ
ਜਿੱਥੇ ਸ਼ਹੀਦਾਂ ਦੀ ਧਰਤੀ ਦੇ ਉੱਤੇ ਆਪਾਂ ਦੇਖਦੇ ਹਾਂ ਬਹੁਤ ਸਾਰੇ ਨੌਜਵਾਨ ਬਹੁਤ ਸਾਰੇ ਲੋਕ ਬੱਚੇ ਬੁੱਢੇ ਔਰਤਾਂ ਇਕੱਠੇ ਹੁੰਦੇ ਹੈਗੇ ਲੰਗਰ ਲੱਗਦੇ ਆ ਇੱਥੇ ਅਤੇ ਉੱਥੇ ਨਾਲ ਦੀ ਨਾਲ ਅਜਿਹਾ ਉਪਰਾਲਾ ਕਰਨਾ ਜਿੱਥੇ ਲੋਕਾਂ ਨੂੰ ਮਤਲਬ ਜਿਹੜਾ ਆਤਮਿਕ ਸੁੱਖ ਜਾਂ ਨਾਲ ਨਾਲ ਇੱਕ ਰੋਸ਼ਨ ਦਿਮਾਗ ਜਿਹੜਾ ਗਾ ਸਮਾਜ ਬਣਾਉਣ ਦਾ ਜਿਹੜਾ ਗਾ ਬੀੜਾ ਉਠਾਇਆ ਗਿਆ ਅਤੇ ਇਹ ਇੱਕ ਬਹੁਤ ਚੰਗਾ ਉਪਰਾਲਾ ਬਹੁਤ ਸੋਹਣਾ ਉਪਰਾਲਾ ਗਾ ਕਿਉਂਕਿ ਬਿਹਤਰ ਜ਼ਿੰਦਗੀ ਦਾ ਰਾਹ ਜਿਹੜਾ ਬਿਹਤਰ ਕਿਤਾਬਾਂ 'ਚ ਹੋ ਕੇ ਲੰਘਦਾ ਗਾ ਅਤੇ ਕਿਤਾਬਾਂ ਦੀਆਂ ਅਲੱਗ ਅਲੱਗ ਸਟਾਲਾਂ ਲੱਗੀਆਂ ਹੋਈਆਂ ਨੇ ਇੱਥੇ ਅਤੇ ਬਹੁਤ ਸਾਰੇ ਨੌਜਵਾਨ ਆ ਰਹੇ ਆ ਕਿਤਾਬਾਂ ਦੇਖ ਰਹੇ ਆ ਅਤੇ ਸਾਨੂੰ ਇਹ ਲੱਗਦਾ ਵੀ ਜਦੋਂ ਅਸੀਂ ਕਿਤਾਬਾਂ ਦੇਖਦੇ ਹਾਂ ਦੇਖਾਂਗੇ ਅਲੱਗ ਅਲੱਗ ਤਰ੍ਹਾਂ ਦੀਆਂ ਕਿਤਾਬਾਂ ਸਾਡਾ ਦੇਖ ਕੇ ਕਿਤਾਬ ਲੈਣ ਦਾ ਜੀ ਕਰੂਗਾ ਅਸੀਂ ਪੜ੍ਹਾਂਗੇ ਘਰ ਲੈ ਕੇ ਜਾਵਾਂਗੇ ਘਰ ਪਈਆਂ ਹੋਈਆਂ ਜਿਹੜੀਆਂ ਸੈਲਫ ਦੇ ਉੱਤੇ ਕਿਤਾਬਾਂ ਦੇਖ ਕੇ ਦੂਜੇ ਦੇਖਦੇ ਆ ਤਾਂ ਇੱਕ ਸਮਾਜ ਦੇ ਲਈ ਇੱਕ ਚੰਗਾ ਮਤਲਬ ਸੁਨੇਹਾ ਜਾਂਦਾ ਗਾ ਇੱਕ ਚੰਗਾ ਸਮਾਜ ਜਦੋਂ ਬਣਦਾ ਗਾ ਤਾਂ ਉਹ ਉਦੋਂ ਬਣਦਾ ਜਦੋਂ ਉਹ ਬਹੁਤ ਸਾਰੀਆਂ ਕਿਤਾਬਾਂ ਪੜ੍ਹਦੇ ਆ ਆਪਣੇ ਇਤਿਹਾਸ ਨੂੰ ਸਮਝਦੇ ਆਪਣੇ ਇਤਿਹਾਸ ਨੂੰ ਪੜ੍ਹਦੇ ਆਗੇ ਦੂਸਰਿਆਂ ਦੇ ਇਤਿਹਾਸ ਨੂੰ ਦੇਖਦੇ ਆ ਮਤਲਬ ਕੰਪੈਰੇਟਿਵ ਸਟੱਡੀ 'ਚ ਪੈਂਦੇ ਆ ਮਤਲਬ ਅਲੱਗ ਅਲੱਗ ਤਰ੍ਹਾਂ ਦਾ ਜਿਹੜਾ ਲਿਟਰੇਚਰ ਪੜ੍ਹਦੇ ਆਗੇ ਤਾਂ ਸਮਾਜ ਵਿਕਸਿਤ ਹੁੰਦਾ ਗਾ ਸਾਨੂੰ ਇਹ ਲੱਗਦਾ ਵੀ ਇਹ ਸ਼ਹੀਦਾਂ ਦੀ ਧਰਤੀ ਦੇ ਉੱਤੇ ਇਹ ਜਿਹੜਾ ਉਪਰਾਲਾ ਗਾ ਇਹ ਬਹੁਤ ਅਹਿਮ ਅਤੇ ਬਹੁਤ ਚੰਗਾ ਉਪਰਾਲਾ ਗਾ ਲੋਕਾਂ ਦਾ ਬੌਧਿਕ ਪੱਖ ਉੱਪਰ ਚੱਕਣ ਦੇ ਲਈ ਅਤੇ ਨਾਲ ਹੀ ਅਸੀਂ ਦੇਸ਼ ਪੰਜਾਬ ਕਿਤਾਬ ਘਰ ਦੇ ਵੱਲੋਂ ਸਾਡਾ ਪੰਜਾਬ ਪੰਜਾਬੀਅਤ ਨੂੰ ਬਚਾਉਣ ਦੇ ਲਈ ਪੰਜਾਬੀਅਤ ਦੇ ਸੱਭਿਆਚਾਰ ਨੂੰ ਪ੍ਰਫੁੱਲਿਤ ਕਰਨ ਦੇ ਲਈ ਲਗਾਤਾਰ ਅਸੀਂ ਕੋਸ਼ਿਸ਼ਾਂ ਕਰ ਰਹੇ ਹਾਂ ਇੱਥੇ ਅਸੀਂ ਮਤਲਬ ਪੋਸਟਰ ਨੇ ਜਿਹੜੇ ਉਹ ਲੈ ਕੇ ਆਏ ਹਾਂ ਜਿਹੜੇ ਪੋਸਟਰ ਨੌਜਵਾਨ ਆਪਣੇ ਘਰਾਂ 'ਤੇ ਲੈ ਕੇ ਜਾਂਦੇ ਨੇ ਕੰਧਾਂ 'ਤੇ ਟੰਗਦੇ ਆ ਜਿਹਨਾਂ 'ਤੇ ਅਲੱਗ ਅਲੱਗ ਉਹੀ ਦੇਖ ਰਹੇ ਹਾਂ ਕਿ ਕਾਫੀ ਪੋਸਟਰ ਤੁਸੀਂ ਇੱਥੇ ਲੈ ਕੇ ਆਏ ਹੋ ਜਿਵੇਂ ਸ਼੍ਰੀ ਕਰਤਾਰ ਸਿੰਘ ਸਰਾਭਾ ਦਾ ਪਖ ਸਿੰਘ ਦਾ ਸ਼ਹੀਦ ਊਧਮ ਸਿੰਘ ਦਾ ਦਲੀਪ ਸਿੰਘ ਦਾ ਇਹਨਾਂ ਨੂੰ ਖਰੀਦ ਰਹੇ ਨੇ ਲੋਕ ਕਿੱਡੀ ਕੁ ਵੱਡੀ ਗਿਣਤੀ 'ਚ ਖਰੀਦ ਬਿਲਕੁਲ ਖਰੀਦਦੇ ਆ ਜੀ ਸਭ ਤੋਂ ਜ਼ਿਆਦਾ ਮਤਲਬ ਜਦੋਂ ਆਉਂਦੇ ਆ ਕਿਤਾਬਾਂ ਕਿਉਂਕਿ ਸਾਡੇ ਸਮਾਜ ਦੇ ਵਿੱਚ ਨਾ ਕੀ ਆ ਬਹੁਤ ਸਮੇਂ ਪਹਿਲਾਂ ਭਗਤ ਸਿੰਘ ਨੇ ਵੀ ਇਹ ਕਿਹਾ ਸੀ ਕਿ ਖਾਸ ਤੌਰ 'ਤੇ ਪੰਜਾਬੀ ਅਸੀਂ ਲੜਨ 'ਚ ਤਾਂ ਬਹੁਤ ਅੱਗੇ ਹਾਂ ਲੜਦੇ ਹਾਂ ਅਸੀਂ ਪਿੰਡ 'ਚ ਲੜਾਈ ਹੋ ਜਾਂਦੀ ਆਪਾਂ ਦੇਖਦੇ ਹਾਂਗੇ ਭੱਜੇ ਜਾਂਦੇ ਹਾਂ ਜੇ ਕਿ ਤੀਜੀ ਗਲੀ 'ਚ ਲੜਾਈ ਹੁੰਦੀ ਉੱਥੇ ਜਾਂਦੇ ਹਾਂ ਅਸੀਂ ਭੱਜੇ ਪਰ ਮਤਲਬ ਜਿੱਥੇ ਪੜ੍ਹਨ ਦੀ ਗੱਲ ਹੁੰਦੀ ਹੋਵੇ ਉੱਥੋਂ ਅਸੀਂ ਦੂਰ ਕਿਨਾਰਾ ਕਰਦੇ ਹਾਂਗੇ ਅਤੇ ਮੈਂ ਇਹੀ ਕਿਹਾ ਵੀ ਜਿਹੜਾ ਇੱਥੇ ਇਹ ਚੱਲ ਰਿਹਾ ਗਾ ਨੌਜਵਾਨ ਆ ਕੇ ਕਿਤਾਬਾਂ ਦੇਖਦੇ ਆ ਲੈਣ ਦੀ ਕੋਸ਼ਿਸ਼ ਵੀ ਕਰਦੇ ਆ ਅਤੇ ਪੋਸਟਰ ਜਦੋਂ ਉਹਨਾਂ ਨੂੰ ਲੱਗਦਾ ਵੀ ਹਾਂ ਆਹ ਚੀਜ਼ ਅਸੀਂ ਕਿਤਾਬ ਭਾਵੇਂ ਨਹੀਂ ਪੜ੍ਹ ਸਕਦੇ ਪੋਸਟਰ ਲੈ ਜਾਂਦਾ ਪੋਸਟਰ ਦੇ ਉੱਤੇ ਵੀ ਉੱਦਾਂ ਦੀਆਂ ਗੱਲਾਂ ਲਿਖੀਆਂ ਹੋਈਆਂ ਨੇਗੀਆਂ ਅਤੇ ਇਹ ਕਾਫੀ ਆ ਜਿਵੇਂ ਅਸੀਂ ਪੰਜਾਬੀ ਦੀ ਗੱਲ ਕੀਤੀ ਆ ਸਾਡੇ ਪੰਜਾਬ ਦੇ ਨਕਸ਼ੇ ਵਾਲਾ ਪੋਸਟਰ ਜਿਹੜਾ ਸਾਂਝਾ ਪੰਜਾਬ ਸੀ ਆਪਣਾ ਪਹਿਲਾਂ ਉਹ ਦੇ ਰਹੇ ਹਾਂ ਉਹ ਸਭ ਤੋਂ ਵੱਧ ਖਰੀਦ ਰਹੇ ਆ ਇਸ ਤੋਂ ਇਲਾਵਾ ਮਤਲਬ ਸਾਹਿਬਜ਼ਾਦਿਆਂ ਦਾ ਪੋਸਟਰ ਹੈਗਾ ਸਾਡੇ ਕੋਲ ਮਤਲਬ ਅਲੱਗ ਅਲੱਗ ਤਰ੍ਹਾਂ ਦੇ ਮਤਲਬ ਪੋਸਟਰ ਨੇ ਜਿਹੜੇ ਉਹ ਲੋਕ ਖਰੀਦ ਰਹੇ ਆ ਲੈ ਕੇ ਜਾ ਰਹੇ ਆ ਵੱਡੀ ਗਿਣਤੀ ਨੌਜਵਾਨ ਨੇ ਜਿਹੜੇ ਲੈ ਰਹੇ ਨੇਗੇ ਪੋਸਟਰ ਤਾਂ ਵੀਰੇ ਮੈਂ ਇਹ ਜਾਣਨਾ ਚਾਹੁੰਦਾ ਕਿ ਜਦੋਂ ਨੌਜਵਾਨ ਇੱਥੇ ਆਉਂਦੇ ਨੇ ਕਿਤਾਬਾਂ ਵੇਖਦੇ ਨੇ ਤਾਂ ਸਭ ਤੋਂ ਵੱਧ ਡਿਮਾਂਡ ਨੌਜਵਾਨਾਂ ਦੀ ਕੀ ਹੁੰਦੀ ਆ ਕਿਹੜੀਆਂ ਕਿਤਾਬਾਂ ਸਭ ਤੋਂ ਵੱਧ ਖਰੀਦ ਰਹੀ ਆ ਨੌਜਵਾਨੀ ਕੀ ਪੜ੍ਹਨਾ ਚਾਹੁੰਦੀ ਆ ਦੇਖੋ ਅਲੱਗ ਅਲੱਗ ਆ ਮਿਕਸ ਹੈਗਾ ਮਤਲਬ ਜਦੋਂ ਅਸੀਂ ਦੇਖਦੇ ਹਾਂ ਤਾਂ ਜਿਵੇਂ ਨੌਜਵਾਨਾਂ ਦਾ ਇੱਕ ਹਿੱਸਾ ਜਿਹੜਾ ਆਪਾਂ ਕਹੀਏ ਵੀ 50-55% ਹਿੱਸਾ ਜਿਹੜਾ ਉਹ ਕਵਿਤਾਵਾਂ ਦੀਆਂ ਕਿਤਾਬਾਂ ਲੈ ਕੇ ਖੁਸ਼ ਆ ਅਤੇ ਨੌਜਵਾਨ ਮੁੰਡੇ ਆ ਜਿਹੜੇ ਉਹ ਇਤਿਹਾਸ ਦੀਆਂ ਕਿਤਾਬਾਂ ਲੈ ਕੇ ਜਾਂਦੇ ਆ ਪੜ੍ਹਦੇ ਆ ਜਾਂ ਜਿਵੇਂ ਮੇਰਾ ਦਾਗਿਸਤਾਨ ਕਿਤਾਬ ਆ ਗਈ ਮਤਲਬ ਇਹ ਬਹੁਤ ਮਸ਼ਹੂਰ ਕਿਤਾਬ ਆ ਲਗਾਤਾਰ ਬਹੁਤ ਸਾਰੇ ਮਤਲਬ ਪ੍ਰਕਾਸ਼ਕਾਂ ਨੇ ਛਾਪੀ ਆ ਇਹ ਕਿਤਾਬ ਦੀ ਡਿਮਾਂਡ ਆ ਗਈ ਇੱਕ ਨਵੀਂ ਕਿਤਾਬ ਆਈ ਆ 40 ਦਿਨ ਉਹ ਕਿਤਾਬ ਮਤਲਬ ਲੈ ਰਹੇ ਨੇਗੇ ਲੋਕ ਅਤੇ ਬਹੁਤ ਸਾਰੀਆਂ ਹੋਰ ਨੇਗੀਆਂ ਅਤੇ ਨਾਵਲ ਆਇਆ ਰਣ ਮੇ ਰਵਾਬਕ ਨਵਾਂ ਇੱਥੇ ਮਤਲਬ ਉਹ ਕਿਤਾਬ ਪਹਿਲੀ ਵਾਰ ਵਿਕ ਰਿਹਾ ਹੈਗਾ ਅਤੇ ਜਿਵੇਂ ਆ ਮਤਲਬ ਬਾਤ ਆਪਾਂ ਪੰਜ ਪਾਣੀਆਂ ਦੇ ਰਾਜਾ ਜਿਹੜਾ ਇੱਦਾਂ ਦੀ ਮਤਲਬ ਕਿਤਾਬਾਂ ਨੇਗੀਆਂ ਇੱਥੇ ਅਤੇ ਇਸ ਤੋਂ ਇਲਾਵਾ ਜਸਵੰਤ ਕਮਲ ਜੀ ਦੇ ਨਾਵਲ ਨੇਗੇ ਜਿਹੜੇ ਨਾਨਕ ਸਿੰਘ ਦੇ ਨਾਵਲ ਨੇਗੇ ਉਹ ਉਹਨਾਂ ਦੀ ਡਿਮਾਂਡ ਜਿਹੜੀ ਆ ਉਹ ਰਹਿੰਦੀ ਹੈਗੀ ਨੌਜਵਾਨਾਂ ਦੇ ਅੰਦਰ ਹਾਂਜੀ ਤਾਂ ਵੀਰੇ ਤੁਸੀਂ ਲਗਾਤਾਰ ਕਿਤਾਬਕਾਰ ਤੁਹਾਡਾ ਹੈਗਾ ਜੁੜੇ ਹੋਏ ਹੋ ਕੀ ਲੱਗਦਾ ਰੁਝਾਨ ਕੁਛ ਵਧਿਆ ਕਿਉਂਕਿ ਅੱਜ ਸੋਸ਼ਲ ਮੀਡੀਆ ਦਾ ਦੌਰ ਆ ਨੌਜਵਾਨੀ ਸੋਸ਼ਲ ਮੀਡੀਆ ਤੋਂ ਕਾਫੀ ਕੁਛ ਦੇਖ ਲੈਂਦੀ ਆ ਕਿਤਾਬਾਂ ਪੜ੍ਹਨ ਦਾ ਰੁਝਾਨ ਘੱਟ ਰਿਹਾ ਹੈਗਾ ਤਾਂ ਤੁਹਾਨੂੰ ਕੀ ਲੱਗਦਾ ਕਿ ਆਹ ਦਿਨਾਂ ਦੇ ਵਿੱਚ ਜਾਂ ਪਹਿਲਾਂ ਵੀ ਤੁਸੀਂ ਬਹੁਤ ਸਾਰੇ ਥਾਵਾਂ 'ਤੇ ਜਾਂਦੇ ਹੋਵੋਗੇ ਕਿੰਨਾ ਕੁ ਰੁਝਾਨ ਵਧਿਆ ਜਾਂ ਘਟਿਆ ਦੇਖੋ ਇਹ ਆ ਵੀ ਸਮਾਜ ਨੇ ਜੇ ਬਦਲਣਾ ਤਾਂ ਉਹਨੂੰ ਦੋਵੇਂ ਤਰ੍ਹਾਂ ਦੀ ਸ਼ਕਤੀ ਜਿਹੜੀ ਆ ਮਤਲਬ ਉਹਨੂੰ ਚਾਹੀਦੀ ਹੈਗੀ ਉਹਨੂੰ ਮਤਲਬ ਬਾਹੂਬਲ ਵੀ ਚਾਹੀਦਾ ਉਹਨੂੰ ਜਿਹੜਾ ਦਿਮਾਗੀ ਸ਼ਕਤੀ ਵੀ ਜਿਹੜੀ ਚਾਹੀਦੀ ਹੈਗੀ ਅਤੇ ਦਿਮਾਗੀ ਸ਼ਕਤੀ ਤੋਂ ਬਿਨਾਂ ਬਾਹੂਬਲ ਕਿਸੇ ਕੰਮ ਦਾ ਨਹੀਂ ਹੈਗਾ ਅਤੇ ਸਾਨੂੰ ਇਹ ਲੱਗਦਾ ਗਾ ਕਿ ਇਦਾਂ ਦੇ ਉਪਰਾਲੇ ਕਰਨ ਲਈ ਸਾਨੂੰ ਸਾਰਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਮੀਡੀਆ ਵਾਲਿਆਂ ਨੂੰ ਵੀ ਕਹਿਣਾ ਚਾਹਾਂਗੇ ਅਸੀਂ ਤੁਸੀਂ ਵੀ ਕਰ ਰਹੇ ਹੋ ਇਸ ਚੀਜ਼ ਦਾ ਰਿਪੋਰਟਿੰਗ ਕਰ ਰਹੇ ਹੋਗੇ ਅਤੇ ਇਹ ਵੀ ਇੱਕ ਤੁਹਾਡਾ ਇੱਕ ਮਤਲਬ ਯੋਗਦਾਨ ਹੈਗਾ ਅਤੇ ਸਾਨੂੰ ਸਾਰਿਆਂ ਨੂੰ ਮਤਲਬ ਇਸ ਗੱਲ ਦੇ ਉਪਰਾਲੇ ਕਰਨੇ ਚਾਹੀਦੇ ਨੇ ਕਿ ਕਿਤਾਬ ਦਾ ਜਿਹੜਾ ਕਲਚਰ ਆ ਕਿਤਾਬੀ ਸੱਭਿਆਚਾਰ ਆ ਕਿਤਾਬ ਪੜ੍ਹਨ ਦਾ ਜਿਹੜਾ ਇਹਨੂੰ ਵੱਧ ਤੋਂ ਵੱਧ ਪ੍ਰਫੁੱਲ ਕੀਤਾ ਜਾਵੇ ਖਾਸ ਤੌਰ 'ਤੇ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਜਦੋਂ ਆਪਾਂ ਦੇਖਦੇ ਹਾਂ ਇੰਟਰਨੈਟ ਦਾ ਯੁੱਗ ਹੈਗਾ ਇੰਟਰਨੈਟ ਦੇ ਦੋਵੇਂ ਤਰ੍ਹਾਂ ਦੇ ਮਤਲਬ ਫਾਇਦੇ ਵੀ ਆ ਨੁਕਸਾਨ ਵੀ ਹੈਗੇ
तो उन्होंने आप मतलब देखिए कि किताब पढ़ने वाला नौजवानों प्रेरित किया जा सके इदा के किताबों के मेले हरेक जिले के ईवन के पिंडा अंदर लाइब्रेरियां होनी चाहिए ने सत्थां दे विच किताबों दी गल्लां होनी चाहिए ने उत्थे मतलब बहुत सारे नौजवान जिहड़े पढ़ते हरेक पिंड दे विचों कुछ ना कुछ नौजवान अजिहे मिल जाते जिहड़े किताब पढ़न की रुचि रखते होंगे उन्होंने पिंडा दीआं सत्थां च जाना चाहिए उन्होंने वेहड़ियां दे विच उन्होंने घरां दे विच जिथे लोग इकट्ठे बैठते आ खास तौर पर सुहाणियां बैठदियां ने जिथे मतलब इकट्ठियां होकर उत्थे किताबों दीआं गल्लां करनियां चाहीदियां ने तो इस तरीके दे नाल असीं इस गल नूं बहुत अगे तक लै जाएंगे तो साडा समाज भी काफ़ी कुछ मतलब बदल सकता है इस मुहिम के नाल जी तो बहुत बहुत धन्यवाद भाई बहुत चंगा बरला शुक्रिया जी थोड़ा बहुत बहुत दिस पंजाब किताब घर वाले वीर को आए थे क्योंकि इतने काफ़ी जो नौजवान आ इन्होंने वीर को आते हैं पोस्टर देखते हैं किताबा देखते हैं प्रभावित होंगे ने नौजवान तो खरीदते हैं भी अजक जेकर नौजवानी इतिहास के नाल जोड़ना जेकर बच्चों आने वाली पीढ़ी इतिहास के नाल जोड़ना तो किताबा पढ़निया बहुत जरूरी आ तो बहुत सारे नौजवान इतने आके किताबा पढ़ते नहीं पढ़ते भी आ तो चंगी गल आ कि जिते मेले के जोड़ मेले के होर बहुत कुछ आ बहुत सारे रंग आ लंगर के भी बहुत वड्डी तादाद लंगर लगते पर इतने किताबों के जोड़े शटाला ने भी लगिया हुई हैं तो इतने नौजवान जोड़े आके खरीद भी रहे हैं तो चंगी गल आ कि पंजाबी है जोड़े किताबा पढ़ने वाल वध रहे हैं तो जेकर असी अपने मन मत इतिहास तो जाणू होना जेकर साहित नाल जुड़ांगे तो चंगी सोच बनूगी इस तरह बहुत सारे नौजवानों किताबा जी पढ़निया चाहिए तो जिमें कि बई हुणा का भी चंगा पराला तो नौजवान वीर इतने बई ने दसा कि आ रहे हैं तो किताबा खरीद रहे हैं जिहड़ा कि एक चंगी गल कैमरामैन लपी के नाल गविंदर सिंह जंगी आना तो इधरों प्राइम मिनिस्टर टीवी तुहाडा अपना तुहाडे लई।